ਭਾਜੀ ਯੂਨਾਈਟਿਡ ਪੰਜਾਬ ਪਾਰਟੀ ਦੇ ਨਾਂ ਦੇ ਉੱਤੇ ਇਹ ਪਾਰਟੀ ਨੇ ਸ਼ੁਰੂਆਤ ਕੀਤੀ ਹੈ ਤੇ ਇਹ ਸਾਨੂੰ ਸੁਭਾਗਿਆ ਮਿਲਿਆ ਆ ਕਿ ਪੰਜਾਬ ਦਾ ਮਸੀਹ ਭਾਈਚਾਰਾ ਇਹਦੀ ਨੀਂਹ ਰੱਖਣ ਜਾ ਰਿਹਾ ਆ ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਹੈ ਚਾਹੇ ਪੰਜਾਬ ਦੇ ਵਾਸਤੇ ਵਿੱਚ ਵਸਦੇ ਹਿੰਦੂ ਮੁਸਲਿਮ ਸਿੱਖ ਬੋਧੀ ਪਾਰਸੀ ਅਤੇ ਸਾਡੇ ਹੋਰ ਵੀ ਦਲਿਤ ਭਾਈਚਾਰੇ ਦੇ ਕਿਸੇ ਵੀ ਕੁੱਲ ਕਬੀਲੇ ਦੇ ਜਿਹੜੇ ਇਨਸਾਨ ਨੇ ਉਹ ਇਸ ਪਾਰਟੀ ਦਾ ਹਿੱਸਾ ਹੋਣਗੇ ਜਿਸ ਤਰ੍ਹਾਂ ਦੂਸਰੀਆਂ ਪਾਰਟੀਆਂ ਚੱਲ ਬਣਦੀਆਂ ਨੇ ਉਸੇ ਤਰ੍ਹਾਂ ਹੀ ਇਹ ਪਾਰਟੀ ਬਣੇਗੀ ਤੇ ਉਸੇ ਤਰ੍ਹਾਂ ਹੀ ਇਹ ਸੱਚਾਈ ਦੇ ਉੱਤੇ ਸਮਾਜ ਦੀ ਸੇਵਾ ਕਰੇਗੀ ਵੀ ਅਸੀਂ ਇਹ ਨਹੀਂ ਕਿ ਅਸੀਂ ਕਹੀਏ ਕੁਛ ਤਾਂ ਕਰੀਏ ਕੁਛ ਕਿਉਂਕਿ ਅਸੀਂ ਖੁਦਾ ਦੇ ਡਰ ਭੈ ਦੇ ਵਿੱਚ ਚੱਲਣ ਵਾਲੇ ਲੋਕ ਆ ਤੇ ਉਹਦੀ ਅਧੀਨਗੀ ਦੇ ਵਿੱਚ ਹੀ ਅਸੀਂ ਇਹ ਕੰਮ ਕਰਨਾ ਹੈ। ਇੱਕ ਚੀਜ਼ ਕਲੀਅਰ ਨਹੀਂ ਹੋ ਰਹੀ ਹੈ ਕਿ ਉਹਦਾ ਮੇਨ ਮੁਖੀ ਐਲਬਰਟ ਦੂਆ ਨੂੰ ਬਣਾ ਦਿੱਤਾ ਗਿਆ ਆ ਜੀ ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਪੈਂਟੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਦਾ ਆ ਤੇ ਸਾਡੇ ਨਾਲ ਸਹਿਯੋਗੀ ਡਾਇਸਿਸ ਆਫ ਜਲੰਧਰ ਤੇ ਨਾਲ ਹੀ ਸਾਡੀ ਡਾਇਸਿਸ ਆਫ ਚੰਡੀਗੜ੍ਹ CNI ਸੈਲਵੇਸ਼ਨ ਆਰਮੀ ਮੈਥੋਡਿਸਟ ਸਾਰੇ ਚਰਚੇ ਦੇ ਵਿੱਚ ਸਾਡੇ ਸਹਿਯੋਗੀ ਨੇ ਤੇ ਜਿਹੜੇ ਸਾਡੇ ਲਈ ਦੁਆਵਾਂ ਕਰਨਗੇ ਤੇ ਗੱਲ ਧਰਮ ਦੀ ਆਸਥਾ ਤੇ ਉਹਨਾਂ ਦੀ ਪੈਰੋਕਾਰੀ ਦੇ ਹੇਠ ਹਰ ਇੱਕ ਪ੍ਰੋਗਰਾਮ ਚੱਲਦਾ ਆ। ਜੇ ਅਸੀਂ ਭਾਰਤ ਦਾ ਇਤਿਹਾਸ ਵੀ ਦੇਖੀਏ ਤੇ ਜਿੱਥੇ ਜਿੱਥੇ ਸਾਡੇ ਅਸੀਂ ਜੇ ਇਤਿਹਾਸ ਦੀ ਗੱਲ ਕਰੀਏ ਆਪਣੇ ਭਾਰਤ ਦੀ ਤੇ ਉੱਥੇ ਕਿਤੇ ਨਾ ਕਿਤੇ ਰਾਜ ਮਾਤਾ ਰਾਜ ਪਿਤਾ ਤੇ ਰਾਜ ਯੋਗੀ ਰਹਿੰਦੇ ਰਹੇ ਨੇ ਤੇ ਉਸੇ ਤਰੀਕੇ ਦੇ ਨਾਲ ਸਾਡੇ ਦੁਆਵਾਂ ਦੇ ਲਈ ਸਾਡੇ ਧਾਰਮਿਕ ਆਗੂ ਸਾਡੇ ਲਈ ਪ੍ਰੇਰ ਕਰਨਗੇ ਤੇ ਉਹ ਸਾਨੂੰ ਪ੍ਰੇਰਣਾ ਵੀ ਦੇਣਗੇ ਕਿ ਕਿਹੜੇ ਦਿਸ਼ਾ ਨਿਰਦੇਸ਼ ਤੇ ਅਸੀਂ ਕੰਮ ਕਰਨਾ ਆ ਤੇ ਇਹਦੇ ਹੇਠਾਂ ਜਿਹੜੀ ਸੈਂਟਰ ਕਮੇਟੀ ਦਾ ਗਠਿਤ ਕਰ ਦਿੱਤਾ ਗਿਆ ਆ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਡਿਸਟ੍ਰਿਕਟ ਕਮੇਟੀਆਂ ਤੇ ਹਲਕਾ ਕਮੇਟੀਆਂ ਵੀ ਬਣਾਈਆਂ ਜਾਣਗੀਆਂ ਹਲਕਾ ਇੰਚਾਰਜ ਲਾਏ ਜਾਣਗੇ ਤੇ ਉਹਦੇ ਵਿੱਚ ਹਰ ਵਰਗ ਨੂੰ ਹਿੱਸੇਦਾਰ ਬਣਾਇਆ ਜਾਏਗਾ ਤਾਂ ਕਿ ਇਨਸਾਨੀਅਤ ਦੀ ਅਸੀਂ ਸੇਵਾ ਕਰ ਸਕੀਏ। ਇਹ ਦੇਖੋ ਮੇਰੇ ਭਾਈਚਾਰੇ ਦੀ ਪਾਰਟੀ ਹੈ, ਮੈਂ ਇਹ ਗੱਲ ਨਹੀਂ ਕਿਤੇ ਵੀ ਆਖੀ ਮੇਰਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਮੈਂ ਇਹਨਾਂ ਦੇ ਵਿੱਚ ਤਾਂ ਵਿਚਰਨਾ, ਇਹੀ ਤਾਂ ਮੇਰਾ ਪਰਿਵਾਰ ਹੈ। ਹਾਂ, ਰਾਜਨੀਤਿਕ ਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਨਾ ਆਉਣ ਵਾਲੀਆਂ ਚੋਣਾਂ ਦੇ ਨਾਲ ਆ। ਔਰ ਮੈਂ ਇੱਕ ਧਾਰਮਿਕ ਸ਼ਖਸੀਅਤ ਦੇ ਵਜੋਂ ਵਿਚਰਦਾ ਹਾਂ ਤੇ ਇੱਕ ਧਾਰਮਿਕ ਸ਼ਖਸੀਅਤ ਦੇ ਵਜੋਂ ਹੀ ਵਿਚਰਾਂਗਾ। ਇਹਨੂੰ 35 ਕ੍ਰਿਸਚਨ ਪ੍ਰਬੰਧਕ ਕਮੇਟੀ ਤੇ ਅੱਜ ਜਿਹੜੀ ਸਾਡੀ ਪਾਰਟੀ ਅਨਾਉਂਸ ਹੋਈ ਆ ਉਹਦੇ ਜਿਹੜੇ ਮੁੱਖ ਪ੍ਰਧਾਨ ਨੇ ਉਹਦੀ ਪੂਰੀ ਬਾਡੀ ਹੈ ਉਹ ਇਹਨੂੰ ਕਰੇਗੀ ਡੀਲ। ਬਿਲਕੁਲ ਨਹੀਂ ਸਰ, ਮੈਂ 3-4 ਵਾਰੀ ਡਿਨਾਈ ਕੀਤਾ ਹੈਗਾ। ਉਹ ਪਾਰਟੀ ਦੱਸੇਗੀ ਸਰ ਉਹਨਾਂ ਨੇ ਕੀ ਕਰਨਾ, ਦੇਖੋ ਮੈਂ ਥੋੜ੍ਹੀ ਦੱਸ ਸਕਦਾ। ਦੇਖੋ ਇਹਦੇ ਬਹੁਤ ਸਾਰੇ ਕਾਰਨ ਹੈ, ਇਹਦੇ ਇੰਨੇ ਕਾਰਨ ਹੈ ਕਿ ਜੇ ਮੈਂ ਗਿਣਾਉਣ ਲੱਗਾ ਖਤਮ ਨਹੀਂ ਹੁੰਦੇ, ਪਰ ਮੈਂ ਇਗਜ਼ਾਮਪਲ ਦਿੰਦਾ। ਜਿਵੇਂ 2011 ਦੇ ਵਿੱਚ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਬਈ ਜਿਹੜੀਆਂ ਕ੍ਰਿਸਚਨ ਕਮਿਊਨਿਟੀਜ਼ ਆ ਜਾਂ ਹੋਰ ਜਿਹੜੀਆਂ ਕਮਿਊਨਿਟੀਜ਼ ਆ, ਜਦੋਂ ਉਹਨਾਂ ਦੇ ਲੋਕ ਆਪਣੀ ਜੀਵਨ ਯਾਤਰਾ ਨੂੰ ਪੂਰਾ ਕਰਕੇ ਜਾਂਦੇ ਆ ਤੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹਨੂੰ ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਦਫਨਾਉਣ ਦੇ ਲਈ ਜਿਹੜੀ ਜਗ੍ਹਾ ਆ ਉਹ ਦਿੱਤੀ ਜਾਵੇ। ਪਰ ਅੱਜ ਤੱਕ ਸਾਡੇ ਕ੍ਰਿਸਚਨ ਕਮਿਊਨਿਟੀ ਨੂੰ ਬੜਾ ਹੀ ਵੱਡਾ ਚੈਲੰਜ ਆ ਕਿ ਜਦੋਂ ਕਿਸੇ ਦੀ ਡੈਥ ਹੁੰਦੀ ਆ ਡੈੱਡ ਬੋਡੀ ਦਫਨਾਉਣ ਲਈ ਜਗ੍ਹਾ ਹੈ ਨਹੀਂ, ਈਵਨ ਦੈਨ ਮੇਰੇ ਕਪੂਰਥਲਾ ਸ਼ਹਿਰ ਵਿੱਚ ਹੈ ਨਹੀਂ, ਬਠਿੰਡਾ ਸ਼ਹਿਰ ਵਿੱਚ ਹੈ ਨਹੀਂ। ਸੋ ਇੱਦਾਂ ਦੀਆਂ ਬੜੀਆਂ ਪ੍ਰੋਬਲਮਸ ਨੇ ਜਿਨ੍ਹਾਂ ਦਾ ਕਰਕੇ ਇਹ ਸਾਰੇ ਲੋਕਾਂ ਨੇ ਆਪਸ ਵਿੱਚ ਸਲਾਹ ਕਰਕੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਹਨੂੰ ਮੈਨੇਜ ਕੀਤਾ ਕਿ ਪ੍ਰੋਬਲਮਸ ਨੂੰ ਸੋਰਟ ਆਊਟ ਕਰਨ ਦੇ ਲਈ।